ਹੈਲੋ ਫਰੈਂਡਸ, ਜੇਕਰ ਤੁਸੀਂ AI ਨਾਲ ਪ੍ਰੋਫੈਸ਼ਨਲ ਫੋਟੋ ਬਣਾਉਣਾ ਚਾਹੁੰਦੇ ਹੋ ਕਿਸੇ ਵੀ ਡਾਕੂਮੈਂਟ ਵਾਸਤੇ ਜਾਂ ਕਿਸੇ ਵੀ ਕੰਮ ਵਾਸਤੇ, ਤੁਸੀਂ ਬਣਾ ਸਕਦੇ ਹੋ ਆਪਣੀ ਨੋਰਮਲ ਫੋਟੋ ਤੋਂ। ਪ੍ਰੋਫੈਸ਼ਨਲ ਫੋਟੋ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਕ੍ਰੋਮ 'ਤੇ ਜਾਓ, ChatGPT 'ਤੇ ਜਾਓ, chatgpt.com 'ਤੇ ਜਾਓ। ਇੱਥੇ ਤੁਸੀਂ ਆਪਣੀ ਨੋਰਮਲ ਫੋਟੋ ਅਪਲੋਡ ਕਰਨੀ ਹੈ, ਜਿਸ 'ਚ ਤੁਹਾਡਾ ਫੇਸ ਚੰਗੀ ਤਰ੍ਹਾਂ ਦਿਖ ਰਿਹਾ ਹੋਵੇ। ਜਿਵੇਂ ਮੇਰਾ ਕੋਲ ਹੈ ਵੀ ਆਪਣੀ ਫੋਟੋ, ਜਿਸ 'ਚ ਮੇਰਾ ਫੇਸ ਆ ਵੇਖੋ, ਆ ਮੇਰੀ ਫੋਟੋ ਹੈ। ਇੱਥੇ ਮੇਰਾ ਫੇਸ ਚੰਗੀ ਤਰ੍ਹਾਂ ਕਲੀਅਰ ਹੈ। ਇਹ 'ਚ ਤੁਸੀਂ ਇਹ ਪ੍ਰੋਂਪਟ ਕਾਪੀ ਕਰਕੇ ਪਾਉਣਾ ਹੈ। ਇਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗਾ। ਇਹਨੂੰ ਕਾਪੀ ਕਰਕੇ ਇੱਥੇ ਪੇਸਟ ਕਰ ਦਿਓ, ਸੈਂਡ ਕਰ ਦਿਓ ਪ੍ਰੋਂਪਟ ਨੂੰ। ਵੇਖਿਓ, ਇਸ ਇਮੇਜ ਨੂੰ ਇਹ ਪ੍ਰੋਫੈਸ਼ਨਲ ਬਣਾ ਦੇਗਾ, ਜਿਵੇਂ ਆਪਾਂ ਕਿਸੇ ਫੋਟੋ ਸਟੂਡੀਓ 'ਚ ਬਣਵਾਉਂਦੇ ਹਾਂ ਆਪਣਾ ਪ੍ਰੋਫੈਸ਼ਨਲ ਮਗ ਸ਼ੂਟ। ਇਹਦੇ ਵਿੱਚ ਤੁਹਾਨੂੰ ਉਹਨੇ ਕਿਹਾ ਪ੍ਰੋਫੈਸ਼ਨਲ ਸਟੂਡੀਓ ਲਾਈਟਿੰਗ ਕਰੇ, ਸੌਫਟ ਲਾਈਟ ਰੱਖੇ, ਕਲੀਨ ਰੀਅਲਿਸਟਿਕ ਸਕਿਨ ਰੱਖੇ, ਅਤੇ ਮੇਨ ਚੀਜ਼ ਇਹ ਵੀ ਡੂ ਨਾਟ ਚੇਂਜ ਮਾਈ ਫੇਸ ਔਰ ਮੇਕ ਮੀ ਲੁੱਕ ਲਾਈਕ ਅਨਦਰ ਪਰਸਨ, ਵੀ ਮੇਰੀ ਆਈਡੈਂਟਿਟੀ ਸੇਮ ਰੱਖੇ। ਬਾਕੀ ਜੋ DSLR ਫੋਟੋ ਉਸ ਤਰ੍ਹਾਂ ਹੀ ਬਣਾ ਦਿੰਦਾ, ਵੀ DSLR ਫੋਟੋ ਤੋਂ ਖਿੱਚੀ ਫੋਟੋ। ਆ ਵੇਖੋ, ਥੋੜ੍ਹੇ ਟਾਈਮ ਦੇ ਵਿੱਚ ਇਹਨੇ ਬਣਾ ਛੜੀ। ਆਪਾਂ ਇਹਨਾਂ ਦੋਵਾਂ ਫੋਟੋਆਂ ਨੂੰ ਕੰਪੇਅਰ ਵੀ ਕਰਾਂਗੇ, ਤੁਹਾਨੂੰ ਪਤਾ ਲੱਗ ਜਾਵੇ ਵੀ ਇਹ ਕੰਮ ਕਰਦਾ ਵੀ ਕਿਹੜੀ। ਆਹ ਹੋ ਗਈ ਮੇਰੀ ਪ੍ਰੋਫੈਸ਼ਨਲ ਫੋਟੋ। ਤੁਸੀਂ ਆਪਣੀ ਮੇਕ ਸ਼ੋਰ ਪੱਗ ਵਾਲੀ ਫੋਟੋ ਯੂਜ਼ ਕਰਿਓ। ਮੈਂ ਹੁਣ ਪਰਨੇ ਵਾਲੀ ਕੀਤੀ, ਉਹਨੇ ਪਰਨੇ ਵਾਲੀ ਬਣਾਤੀ। ਜੇਕਰ ਤੁਸੀਂ ਪੱਗ ਬੰਨ੍ਹਦੇ ਹੋ, ਪੱਗ ਨਾਲ ਵਧੀਆ ਹੁੰਦੀ ਫੋਟੋ। ਜੇਕਰ ਤੁਸੀਂ ਘੁੰਮਦੇ ਹੋ ਤਾਂ ਵੀ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ। ਵੇਖੋ ਜੀ, ਆਹ ਮੇਰੀ ਪਹਿਲੀ ਫੋਟੋ ਸੀ, ਇਹ ਮੇਰੇ ਹੁਣ ਉਹਨੇ ਬਣਾਇਆ, ਇਹਨੇ ਲੱਗਦੀ ਨਾ ਜੀ ਵਧੀਆ। ਇਸੇ ਤੁਸੀਂ ਬਣਵਾ ਕੇ ਪ੍ਰਿੰਟ ਕਰਾ ਸਕਦੇ ਹੋ ਆਪ ਹੀ, ਬਿਨਾਂ ਕਿਸੇ ਸਟੂਡੀਓ 'ਤੇ ਜਾ ਕੇ ਪੈਸੇ ਦੇਣ ਦੀ ਬਜਾਏ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਥੈਂਕ ਯੂ ਜੀ।